ਬਹੁਤ ਹੀ ਇਮਾਨਦਾਰ ਅਤੇ ਸੱਚੀ ਸੁੱਚੀ ਸ਼ਖਸੀਅਤ ਦੇ ਮਾਲਕ ਸਰਦਾਰ ਤਰਲੋਕ ਸਿੰਘ ਨਾਗੀ ਹੁਣਾਂ ਨੇ ਆਪਣਾ ਸਮੁੱਚਾ ਜੀਵਨ ਸੱਚਾਈ ਦੇ ਰਸਤੇ ਤੇ ਚਲਦਿਆਂ ਬਸਰ ਕੀਤਾ। ਆਪ ਜੀ ਬਹੁਤ ਹੀ ਨੇਕ ਖਿਆਲਾਂ ਵਾਲੇ ਅਤੇ ਸੰਸਕਾਰੀ ਇਨਸਾਨ ਸਨ। ਪਰਮਾਤਮਾ ਦੇ ਘਰ ਪ੍ਰਤੀ ਸੱਚੇ ਸ਼ਰਧਾਵਾਨ ਸਨ ਅਤੇ ਹਰ ਇੱਕ ਗਰੀਬ ਅਤੇ ਦੀਨ ਦੁਖੀਆਂ ਦੀ ਮਦਦ ਆਪ ਜੀ ਹਮੇਸ਼ਾ ਹੀ ਤਨੋ ਮਨੋ ਅਤੇ ਤਨੋ ਕਰਿਆ ਕਰਦੇ ਸਨ। ਆਪ ਜੀ ਦੇ ਕਿਰਤ ਅਤੇ ਚੰਗੇ ਸੰਸਕਾਰਾਂ ਦਾ ਲਾਇਆ ਬੂਟਾ ਅੱਜ ਆਪ ਜੀ ਦੇ ਪਰਿਵਾਰ ਵਿੱਚ ਪ੍ਰਫੁੱਲਿਤ ਹੋ ਰਿਹਾ ਹੈ। ਆਪ ਜੀ ਦਾ ਸਮੁੱਚਾ ਪਰਿਵਾਰ ਬਹੁਤ ਹੀ ਮਿੱਠ ਬੋਲਣਾ ਪਰਿਵਾਰ ਹੈ ਅਤੇ ਪਰਮਾਤਮਾ ਦੇ ਭਾਣੇ ਵਿੱਚ ਰਹਿਣ ਵਾਲਾ ਪਰਿਵਾਰ ਹੈ। ਆਪ ਜੀ ਦੇ ਬੱਚੇ ਬਹੁਤ ਹੀ ਨੇਕ ਹਨ, ਸੰਸਕਾਰੀ ਹਨ ਅਤੇ ਸਮਾਜ ਵਿੱਚ ਸ਼ਲਾਘਾਯੋਗ ਸਥਾਨ ਰੱਖਦੇ ਹਨ। ਸਰਦਾਰ ਤਰਲੋਕ ਸਿੰਘ ਨਾਗੀ ਹੁਣਾਂ ਦੀ ਯਾਦ ਵਿੱਚ ਇੱਕ ਧਾਰਮਿਕ ਸਮਾਗਮ ਦਾ ਆਯੋਜਨ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਗੁਰਦੁਆਰਾ ਸਾਹਿਬ ਅਰਬਨ ਸਟੇਟ ਕਾਦੀਆਂ ਰੋਡ ਬਟਾਲਾ ਵਿਖੇ ਕਰਵਾਇਆ ਗਿਆ, ਜਿਸ ਵਿੱਚ ਰਾਗੀ ਸਿੰਘਾਂ ਵੱਲੋਂ ਕੀਰਤਨ ਦੀ ਹਾਜ਼ਰੀ ਲਗਵਾਈ ਅਤੇ ਆਈਆਂ ਹੋਈਆਂ ਸਮੂਹ ਸੰਗਤਾਂ ਨੂੰ ਉਸ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਨਾਲ ਜੋੜਿਆ। Yeah.
ਉਪਰੰਤ ਪਰਮਾਤਮਾ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਪਵਿੱਤਰ ਦਰਗਾਹੀ ਬਾਣੀ ਤੋਂ ਹੁਕਮਨਾਮਾ ਵੀ ਸਰਵਣ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਤੋਂ ਇਲਾਵਾ ਕਈ ਉੱਚ ਸਖਸ਼ੀਤਾਂ ਨੇ ਸ਼ਿਰਕਤ ਕੀਤੀ ਅਤੇ ਕੁਝ ਸਖਸ਼ੀਤਾਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਸਰਦਾਰ ਤਰਲੋਕ ਸਿੰਘ ਜੀ ਨਾਗੀ ਇੱਕ ਬਹੁਪੱਖੀ ਸ਼ਖਸੀਅਤ ਦੇ ਮਾਲਕ ਸਨ, ਬਹੁਤ ਹੀ ਹਰਦਿਲ ਅਜ਼ੀਜ਼ ਇਨਸਾਨ ਸਨ, ਉੱਘੇ ਕਾਰੋਬਾਰੀ ਸਨ, ਹਰ ਕਿਸੇ ਨੂੰ ਬੱਚੇ ਨੂੰ ਵੱਡੇ ਨੂੰ ਛੋਟੇ ਨੂੰ ਜੀ ਕਰਕੇ ਬੁਲਾਉਂਦੇ ਸਨ। ਜਿੰਨੇ ਉਹ ਮਿੱਠੜੇ ਬੋਲਣ ਵਾਲੇ ਉਹਨਾਂ ਦੇ ਭਰਾ ਨੇ, ਉਹਨਾਂ ਦੇ ਬੱਚੇ ਨੇ, ਮੈਨੂੰ ਲੱਗਦਾ ਵਾ ਸਾਰੇ ਸੰਸਕਾਰ ਸਰਦਾਰ ਤਰਲੋਕ ਸਿੰਘ ਜੀ ਦੇ ਦਿੱਤੇ ਹੋਏ ਨੇ, ਕਿਉਂਕਿ ਉਹ ਸਭ ਤੋਂ ਵੱਡੇ ਸੀ, ਜਿਸ ਤਰ੍ਹਾਂ ਦੱਸਦੇ ਪਏ ਸਿੰਘ ਬਿੱਟੂ ਜੀ। ਔਰ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਹੀ ਸਾਰਾ ਪਰਿਵਾਰ ਅੱਜ ਕੱਲ੍ਹ ਦੇ ਫਲਜੂ ਦੇ ਸਮੇਂ ਦੇ ਵਿੱਚ ਵੀ ਇਕੱਠੇ ਰਹਿ ਕੇ ਧਾਰਮਿਕ ਖੇਤਰ 'ਚ, ਰਾਜਨੀਤਿਕ ਖੇਤਰ 'ਚ, ਸਮਾਜਿਕ ਖੇਤਰ 'ਚ ਆਪਣੀ ਸੇਵਾ ਦੇ ਰਹੇ ਹਨ। ਮੈਂ ਤੋਂ ਪਹਿਲਾਂ ਜਿਸ ਤਰ੍ਹਾਂ ਸੱਕੀ ਸਾਹਿਬ ਨੇ ਵੀ ਬੜੇ ਵਿਸਤਾਰ ਨਾਲ ਇਸ ਪਰਿਵਾਰ ਬਾਰੇ, ਉਹਨਾਂ ਦੇ ਜਿੰਨਾ ਵੀ ਸੰਸਾਰ ਦੇ ਵਿੱਚ ਔਰ ਭਾਈਚਾਰੇ 'ਚ ਔਰ ਖਾਸ ਤੌਰ 'ਤੇ ਜਿਹੜਾ ਬਟਾਲੇ ਦੇ ਸਾਰੇ ਭੈਣ ਭਰਾਵਾਂ ਨੂੰ ਜੋ ਪਿਆਰ ਨਾਗੀ ਸਾਹਿਬ ਨੇ ਦਿੱਤਾ, ਸੋ ਅੱਜ ਅਸੀਂ ਉਸ ਪਰਿਵਾਰ ਜਿੱਥੇ ਨਾਗੀ ਸਾਹਿਬ ਦਾ ਜੋ ਆਸ਼ੀਰਵਾਦ ਸੀ ਅਸੀਂ ਵਾਜੇ ਰਹਿ ਗਏ ਹੈ। ਸੋ ਮੈਨੂੰ ਜਦੋਂ ਵੀ ਕਦੇ ਮੌਕਾ ਮਿਲਿਆ ਨਾਗੀ ਸਾਹਿਬ ਕੋਲ ਬੈਠਣ ਦਾ, ਉਹਨਾਂ ਨੇ ਹਮੇਸ਼ਾ ਹੀ ਬਹੁਤ ਹੀ ਪੌਜ਼ਿਟਿਵ ਗੱਲਾਂ ਕਰਨੀਆਂ, ਬੜੀਆਂ ਸਿਆਣੀਆਂ ਔਰ ਸਾਨੂੰ ਸਿੱਖਿਆ ਦੇਣੀ। ਮੈਂ ਸਮਝਦਾ ਵੱਡੇ ਭਾਅ ਜੀ ਸਾਡੇ ਸਰਦਾਰ ਤਰਲੋਕ ਸਿੰਘ, ਜਿਨ੍ਹਾਂ ਦੇ ਕੋਲੋਂ ਸਾਨੂੰ ਬੜੀ ਸਿੱਖਿਆ ਮਿਲਦੀ ਸੀ, ਬੱਚੇ ਸਾਡੇ ਦੋਵੇਂ ਬੈਠੇ ਨੇ ਔਰ ਜਦੋਂ ਵੀ ਕਿਤੇ ਜਾਣਾ ਉਹਨਾਂ ਨੂੰ ਇੰਨਾ ਚਾਅ ਹੋ ਜਾਂਦਾ ਸੀ ਮਿਲ ਕੇ ਕਿ ਜਿਵੇਂ ਕੋਈ ਨਾ ਕੋਈ ਉਹਨਾਂ ਨੂੰ ਚੀਜ਼ ਲੱਭ ਗਈ ਹੋਈ। ਗੁਰੂ ਰੂਪ 'ਚ ਬੈਠੀ ਸਾਧ ਸੰਗਤ ਜੀ, ਅੱਜ ਸਾਰੇ ਮੇਰੇ ਵੱਡੇ ਭਰਾ ਸਰਦਾਰ ਤਰਲੋਕ ਸਿੰਘ ਮਾਗੀ, ਜਿਹਨਾਂ ਦੀ ਅੰਤਮ ਅਰਦਾਸ ਵਿੱਚ ਆਪਾਂ ਸ਼ਾਮਿਲ ਹੋ ਕੇ ਸਾਡੇ ਤੁਸਾਂ ਕਾਫੀ ਗਮਨ ਨੂੰ ਘੱਟ ਕੀਤਾ ਹੈ। ਮੇਰੇ ਰਿਸ਼ਤੇਦਾਰ ਜਲੰਧਰ ਤੋਂ, ਅੰਮ੍ਰਿਤਸਰ ਤੋਂ, ਯਾਰ ਦੋਸਤ ਮਿੱਤਰ ਟਾਂਡੇ ਦੁਸੇ ਤੋਂ, ਲੋਕਲ MLA ਸਾਹਿਬ ਆਏ ਨੇ, ਸਾਰੀਆਂ ਪਾਰਟੀਆਂ ਦੇ ਪ੍ਰਤੀਨਿਧੀ ਆਏ ਨੇ, ਵਕੀਲ ਸਾਹਿਬਾਨ, ਡਾਕਟਰ ਸਾਹਿਬਾਨ ਬੈਂਕ ਤੋਂ ਆਏ ਨੇ, ਉੱਘੇ ਉਦਯੋਗਪਤੀ ਆਏ ਨੇ, ਮੈਂ ਔਰ ਸਾਡੇ ਲੋਕਲ ਜਿੰਨੇ ਵੀ MC ਸਾਹਿਬਾਨ BJP ਤੋਂ ਆਏ ਨੇ, ਸਕੀ ਸੰਬੰਧੀ ਯਾਰ ਦੋਸਤ ਮਿੱਤਰ ਭੈਣ ਭਰਾ ਜੋ ਸਾਡੇ ਅੰਗ ਸੰਗ ਰਹਿੰਦੇ ਹਨ, ਮੈਂ ਉਹਨਾਂ ਦਾ ਸਾਰਿਆਂ ਦਾ ਦਿਲ ਦੇ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਮੇਂ ਦੀ ਘਾਟ ਕਰਕੇ ਮੈਂ ਜ਼ਿਆਦਾ ਨਹੀਂ ਕਹਿਣਾ, ਇੱਕੋ ਮੈਂ ਬੇਨਤੀ ਕਰਦਾ ਹਾਂ ਕਿ ਮਹਾਰਾਜ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਨਾਲ ਹੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਸਾਰੇ ਜਣੇ ਗੁਰੂ ਘਰ ਲੰਗਰ ਛੱਕ ਜ਼ਰੂਰ ਜਾਣ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੱਸਾ ਸਿੰਘ ਰਾਮਗੜੀਆ ਵਾਲੋਂ ਨੂੰ, ਸਰਦਾਰ ਧੀਰ ਸਿੰਘ ਜੀ MC ਸਾਹਿਬ ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।